ਇੱਕ ਤਾਂ ਅਸੀਂ ਅੱਜ ਲੋਕਾਂ ਨੂੰ ਕਿਹਾ ਜਿਸ ਤਰ੍ਹਾਂ ਹੁਣ ਤੱਕ ਹੋਇਆ ਅਸੀਂ ਬਹੁਤ ਵਧੀਆ ਮਾਹੌਲ ਬਣਾਤਾ, ਸਾਰੇ ਦੇਸ਼ ਦੇ ਵਿੱਚ ਮੋਦੀ ਦਾ ਵਿਰੋਧ ਹੋਣ ਦਾ ਮਾਹੌਲ ਬਣ ਗਿਆ ਔਰ ਮੋਦੀ ਸਾਨੂੰ ਯਕੀਨ ਹੈ ਸਾਡੇ ਕੋਲੋਂ ਲੈ ਰਿਹਾ, ਲੋਕਾਂ ਨੇ ਸਾਡੀ ਗੱਲ ਮੰਨ ਲਈ, ਸਾਰੇ ਦੇਸ਼ ਵਿੱਚ ਇਹਦਾ ਵਿਰੋਧ ਹੋ ਗਿਆ, ਅੰਡਰ ਕਰੰਟਸ ਐਸੀਆਂ ਤੇਜ਼ੀ ਨਾਲ ਚੱਲ ਰਹੀਆਂ ਨੇ ਭਈ ਇਹਦੀ ਛੁੱਟੀ ਯਕੀਨਨ ਹੈ ਇੱਕ ਗੱਲ। ਦੂਸਰੀ, ਅਸੀਂ ਹੁਣ ਲੋਕਾਂ ਨੂੰ ਕਿਹਾ ਵੀ ਫੋਕਸ ਬਦਲੋ, ਜਿਹੜਾ ਇਹਨਾਂ ਨੂੰ ਥਾਂ ਥਾਂ ਘੇਰਨ ਵਾਲੀ ਬਜਾਏ ਇਹਨਾਂ ਨੂੰ ਹਰ ਪਿੰਡ ਦੇ ਵਿੱਚ ਲੋਕਾਂ ਨੂੰ ਘੇਰਨ ਲਾ ਦਿਓ, ਕਾਲੀਆਂ ਝੰਡੀਆਂ ਲੈ ਕੇ ਲੋਕ ਘੇਰਨ, ਉਹਨਾਂ ਨੂੰ ਅਸੀਂ 1,00,000 ਪੋਸਟਰ ਛੁਪਾਇਆ ਜਿਹੜਾ ਪਿੰਡਾਂ ਚ ਹੁਣ ਭੇਜਣਾ, ਜਿਹੜਾ ਲੋਕ ਇਹਨਾਂ ਤੇ ਸਵਾਲ ਕਰਨਗੇ ਹਰ ਪਿੰਡ ਵਿੱਚ। ਪੋਸਟ ਵਿੱਚ ਸਵਾਲ ਨੇ ਉਹੀ ਜਿਹੜੇ 11 ਸਵਾਲ ਅਸੀਂ ਕੀਤੇ ਨੇ ਉਹ ਨੇ, 1-2-4 ਦਿਨਾਂ ਦੇ ਵਿੱਚ ਜਿਹੜੀ ਇੱਥੇ ਦੀ ਰੂਲਿੰਗ ਪਾਰਟੀ ਹੈ ਜਿਹਨੇ ਉਹਨੇ ਵੀ ਖੁਦਾ ਕੀਸੇ ਪਾਇਆ ਹੋਇਆ, ਇੱਕ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਵੀ ਜਿਹਦਾ ਪੈਰ ਹੇਠ ਬਟੇਰਾ ਆ ਜਾਵੇ, ਜਿਹਨੂੰ ਸੱਤਾ ਮਿਲ ਗਈ ਉਹ ਫਿਰ ਲੋਕਾਂ ਨੂੰ ਕੋਈ ਸਮਝਦਾ ਨਹੀਂ, ਸਿਰਫ ਉਹ ਮਿੱਠੀਆਂ ਗੋਲੀਆਂ ਰੋੜ ਕੇ ਖੁਸ਼ ਕਰਨਾ ਚਾਹੁੰਦਾ। ਇਹਨਾਂ ਨੇ ਵੀ ਨਾ ਸਾਡੇ ਜਿਹੜੀ ਸੀ ਪਸ਼ੂ ਨੂੰ ਬਿਮਾਰੀ ਪਈ, ਇੰਨੇ ਪਸ਼ੂ ਮਰੇ, ਧੇਲਾ ਨਹੀਂ ਦਿੱਤਾ, ਹੜ੍ਹ ਆਏ ਧੇਲਾ ਨਹੀਂ ਦਿੱਤਾ, ਫਸਲਾਂ ਮਰ ਗਈਆਂ ਧੇਲਾ ਨਹੀਂ ਦਿੱਤਾ, ਸਾਡਾ ਡੈਮ ਸੇਫਟੀ ਐਕਟ ਦੇ ਨਾਲ ਪਾਖੜਾ ਡੈਮ ਪਾਖੜਾ ਤੇ ਪੋਂਗ ਡੈਮ ਸੈਂਟਰ ਦੇ ਹਵਾਲੇ ਕਰਦੇ ਇੱਕ ਵਾਰੀ ਵੀ ਵਿਰੋਧ ਨਹੀਂ ਕੀਤਾ, ਸਟੇਟ ਸਬਜੈਕਟ ਹੈ ਇਹ, ਇਹੋ ਜਿਹੇ ਲੋਕਾਂ ਤੇ ਇਹਨਾਂ ਤੇ ਵੀ ਅਸੀਂ ਸਵਾਲ ਕਰਾਂਗੇ। 11 ਸਵਾਲ ਉਹੀ ਨੇ ਜਿਹੜਾ ਇਹਨਾਂ ਨੇ ਬਦ ਸਲੂਕੀ ਸਾਡੇ ਨਾਲ ਕੀਤੀ ਇਹਨਾਂ ਨੂੰ, ਕਿਉਂਕਿ ਮੇਰਾ ਡੈਮੋਕ੍ਰੇਟਿਕ ਰਾਈਟ ਹੈ ਮੈਂ ਪੀਸਫੁਲ ਪ੍ਰੋਟੈਸਟ ਕਰ ਸਕਦਾ, ਮੇਰਾ ਡੈਮੋਕ੍ਰੇਟਿਕ ਰਾਈਟ ਹੈ ਮੈਂ ਨੈਸ਼ਨਲ ਹਾਈਵੇ ਦੇ ਉੱਤੇ ਪੀਸਫੁਲੀ ਜਾ ਸਕਦਾ ਬਿਨਾਂ ਕੋਈ ਰੁਕਾਵਟ ਖੜੀ ਕੀਤੇ, ਮੇਰਾ ਡੈਮੋਕ੍ਰੇਟਿਕ ਰਾਈਟ ਹੈ ਦਿੱਲੀ ਮੇਰੀ ਰਾਜਧਾਨੀ ਮੈਂ ਉੱਥੇ ਪੀਸਫੁਲ ਪ੍ਰੋਟੈਸਟ ਕਰਨ ਵਾਸਤੇ ਜਾ ਸਕਦਾ, ਜੇ ਕਾਨੂੰਨ ਤੋੜਾਂਗਾ ਤਾਂ ਮੇਰੇ ਖਿਲਾਫ਼ ਕਾਰਵਾਈ ਹੋ ਜੇ। ਪਰ ਇਹਨਾਂ ਨੇ ਸੱਤਾ ਦੇ ਨਸ਼ੇ ਵਿੱਚ ਸਾਡੇ ਅੱਗੇ 7-7 ਬੈਰੀਕੇਡ ਲਾਤੇ, ਕਿੱਲ ਗੱਡਤੇ, ਸਾਨੂੰ ਜਾਣ ਨਹੀਂ ਦਿੱਤਾ। ਸਵਾਲ ਇਹੀ ਹੈ ਵੀ ਕਿਉਂ ਗੱਡੇ, ਮੈਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ, ਤੇ ਤੁਸੀਂ ਸਾਡੇ ਤੇ ਗੋਲੀਆਂ ਚਲਾ ਕੇ ਜਿਹੜੀ ਇੰਨੀ ਜਿਹੜੀ ਸੀ ਐਕਸੈਸਿਵ ਫੋਰਸ ਯੂਜ਼ ਕਰਕੇ ਤੁਸੀਂ ਰਬਲ ਪੁਲਿਸ ਚਲਾਈਆਂ, ਗੋਲੀਆਂ ਚਲਾਈਆਂ, ਇੱਕ ਕਿਸਾਨ ਜਿਹੜਾ ਸੀ ਉਹ ਸ਼ਹੀਦ ਹੋ ਗਿਆ ਸ਼ੁਭਕਰਨ, ਤੇ ਬਹੁਤ ਸਾਰੇ ਫੱਟੜ ਹੋ ਗਏ, ਸਾਡੇ ਟਰੈਕਟਰ ਭੰਨ ਦਿੱਤੇ, ਤੁਸੀਂ ਇੱਕ ਮੁੰਡੇ ਨੂੰ ਹਰਿਆਣਾ ਪੁਲਿਸ ਚੱਕ ਕੇ ਲੈ ਗਈ, ਉਹਦਾ ਜਵਾੜਾ ਬੰਨਤਾ, ਲੱਤਾਂ ਬਾਹਾਂ ਤੋੜ ਦਿੱਤੀਆਂ, ਇਹ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ? ਜੇ ਇਸ ਦੇਸ਼ ਦਾ ਸੰਵਿਧਾਨ ਹੈ ਕੋਈ ਤਾਂ ਸੰਵਿਧਾਨ ਸਭ ਵਾਸਤੇ ਇੱਕੋ ਹੈ, ਤੇ ਜੇ ਰੂਲਿੰਗ ਕਲਾਸ ਨੇ ਕੀਤਾ ਤਾਂ ਰੂਲਿੰਗ ਕਲਾਸ ਦੇ ਖਿਲਾਫ਼ ਕਾਰਵਾਈ ਕਿਉਂ ਨਹੀਂ? ਜੇ ਇਹਨਾਂ ਨੇ ਮਿਸਯੂਜ਼ ਕਿਉਂ ਕੀਤਾ ਆਪਣੀ ਪਾਵਰ ਨੂੰ? ਇਹੋ ਜਿਹੇ ਸਵਾਲ ਨੇ ਜਿਹੜੇ ਜਿਹੜੀਆਂ ਇਹਨਾਂ ਨੇ ਲੋਕਾਂ ਤੇ ਜ਼ਿਆਦਤੀਆਂ ਕੀਤੀਆਂ। ਲੋਕਾਂ ਦੇ ਮੁੱਦੇ ਨੇ ਅੱਜ ਅਨਇੰਪਲਾਇਮੈਂਟ, ਗਰੀਬੀ, ਨਾ ਬਰਾਬਰੀ, ਲੋਕਾਂ ਮਹਿੰਗਾਈ, ਇਹ ਤੁਸੀਂ ਲੋਕਾਂ ਦੀ ਜਾਇਦਾਦ ਵੇਚੀ ਜਾ ਰਹੇ ਹੋ, ਤੁਸੀਂ ਤੇਲ ਸੈਕਟਰ ਪ੍ਰਾਈਵੇਟ ਦੇ ਤਾ, ਹਵਾਈ ਅੱਡੇ ਦੇ ਤੇ, ਬੰਦਰਗਾਹਾਂ ਦੇ ਤੀਆਂ, ਰੇਲਵੇ ਦੇ ਤੀ, ਕੋਲ ਸੈਕਟਰ ਦੇ ਤਾ, ਇੱਕ ਇੱਕ ਕਰਕੇ ਸਾਰਾ ਕੁਛ ਤੁਸੀਂ ਕਾਰਪੋਰੇਟਸ ਨੂੰ ਵੇਚੀ ਜਾ ਰਹੇ ਹੋ, ਔਰ ਅੱਗੇ ਲਈ ਅੱਖ ਰੱਖੀ ਹੋਈ ਹੈ ਕਾਰਪੋਰੇਟ ਐਗਰੀਕਲਚਰ ਤੇ, ਇਹ ਕਿਵੇਂ ਟੋਲਰੇਟ ਕਰ ਸਕਦੇ ਹਾਂ ਅਸੀਂ? ਔਰ ਇਹ ਲਾਜ਼ਮੀ ਹੈ ਜਦੋਂ ਇੱਦਾਂ ਦੇ ਕੰਮ ਕਰਨਗੇ ਤਾਂ ਲੋਕਾਂ ਦਾ ਵਿਰੋਧ ਹੋਏਗਾ, ਲੋਕਾਂ ਦੀਆਂ ਇਹ ਜਥੇਬੰਦੀਆਂ ਨੇ ਜਿਹੜੀਆਂ ਕਿਸਾਨ ਜਥੇਬੰਦੀਆਂ ਇਹ ਵਿਰੋਧ ਕਰ ਰਹੀਆਂ ਨੇ, ਕਰਦੀਆਂ ਰਹਿਣਗੀਆਂ। ਇਹ ਪੋਸਟਰ ਅਸੀਂ 1-2 ਦਿਨਾਂ ਵਿੱਚ ਪਿੰਡਾਂ 'ਚ ਭੇਜ ਦੇਣੇ ਨੇ, ਆਉਣ ਵਾਲੇ 4-5 ਦਿਨਾਂ ਦੇ ਵਿੱਚ ਵੱਧ ਤੋਂ ਵੱਧ ਅਸੀਂ ਜਿਹੜੇ ਇੱਥੇ ਦੀ ਰੂਲਿੰਗ ਪਾਰਟੀ ਹੈ ਇਹਦੇ ਖਿਲਾਫ਼ ਵੀ ਸਵਾਲ ਭੇਜ ਦਾਂਗੇ, ਔਰ 21 ਤਰੀਕ ਨੂੰ ਇੱਕ ਮਹਾਂ ਕਿਸਾਨ ਰੈਲੀ ਜਗਰਾਉਂ 'ਚ ਹੋਏਗੀ, ਉਹ ਆਪਣੇ ਆਪ 'ਚ ਰਿਕਾਰਡ ਹੋਏਗੀ, ਜਿਹੜੀ ਜਿੱਥੇ ਅਸੀਂ ਬੀਜੇਪੀ ਦੇ ਖਿਲਾਫ਼ ਰੈਲੀ ਕਰਾਂਗੇ। ਸਾਰੀਆਂ ਜਥੇਬੰਦੀਆਂ ਜਾਣਗੀਆਂ ਇਹ ਤੋਂ ਬਿਨਾਂ। ਇੱਕ ਅਸੀਂ ਇਹ ਵੀ ਫੈਸਲਾ ਕੀਤਾ ਵੀ ਜੇ ਇੱਥੇ ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਆਉਂਦੇ ਆ, ਅਸੀਂ ਉਹਨਾਂ ਰੈਲੀ ਕਰਨ ਆਉਂਦੇ ਆ, ਅਸੀਂ ਪੀਸਫੁਲੀ ਉਹਨਾਂ ਦਾ ਵਿਰੋਧ ਕਰਾਂਗੇ।